हाँ जी, सत श्री अकाल जी सारों, तो लो जी स्वागत है जी नवे दिन के नाल एक नवे ब्लॉग च। टाइम हो गया जी 9 बज गए, तो 9 बजे ब्लॉग मैं स्टार्ट किया अपना। तो वैसे तो मैं 7 बजे का ही काम लगा हुआ वा, तो पर मैं ब्लॉग हूँ स्टार्ट कर दिया वा। तो अब देखो इधर प्रिंटर चलन दिया, उस तो इलावा इन जो आप स्टैंड लैके आए थे, मैं तुम्हें पहला विखाया जो आप कैमरा लैन गए सर से, उदों तो स्टैंड लैके आए थे आप। वो वेखो इतने लाया वो स्टैंड मैं, ठीक है, इस काम वास्ते मैं स्टैंड लैके आया सीगा। यानी कि इहदे उत्ते वेखो एक पासे अपना कैमरा लगा होया उसमो एक्शन, दूजी साइड उत्ते लाइट है, कि पूरा प्रिंटर दे उत्ते चानण पै रहा। मैं तुहानू कैमरा चेंज करके विखाउणा। ते आ वेख लो इत्थे आ लाइट लगी हुई है अपनी, ठीक है, ते आ इहदियां दो लत्तां ने आ स्टैंड दियां, जिवें इत्थे मैं कस्या होया आ एक लत्त ते इहदे लाइट लगी हुई है, ते आ जिहड़ी दूजी लत्त है उहदे ते अपना कैमरा लाया होया। कैमरे का माउंट मैं जगाड़ ला के बनाया सीगा, क्योंकि इन जो माउंट आया से फोन वास्ते सीगा, फिर कैमरे वास्ते मैं आप तैयार करना पिया। फिलहाल इतने जीप के ही पार्ट प्रिंट हो रहे हैं, अपनी जीप जी उस तो रिलेटिड पार्ट इतने प्रिंट हो रहे हैं, वो की आने बाद पता लगेगा। फिलहाल तुम कैमरा वेखो सिर्फ 1% से चल रहा, ठीक है, तो वह भी चल रहा क्योंकि नाल दी नाल मैं पावर बैंक कनैक्ट किया हो, ठीक है, तो 1% से अपना कैमरा चलन दिया, तो हजे अद्धा घंटा होर चलना, तो टाइम लैप्स शूट कर दिया मैं, ये भी तुम्हें बहुत जल्दी वेखन मिल जाएंगे टाइम लैप्स। तो उस तो इलावा वे लो पूरा चानण है प्रिंटर के उत्ते, यानी कि बहुत ही कम की चीज़ है अपने वास्ते, ठीक है जी। एक तो आ कम कर रहा मैं सवेर का, क्योंकि जीप का जो अजे फस्ट पार्ट है वह मैं अपलोड करना है, मे बी 2 या 3 दिन अपलोड कर दाँगा मैं फस्ट पार्ट जीप का। उस तो इलावा आ ट्रैक्टर खड़ा अपना, तो थोड़ी जी प्रॉब्लम सी जी मैं पहला तुम्हें विखाई थी स्टेयरिंग वाली, वो मैं ठीक कर ली है। तो ट्रैक्टर दी बैटरियां मैं इधर चार्ज ला चुके हैं, 2 बैटरियां दोवें चार्ज ला दी हैं, तो मे बी अच्छ शाम आप इनकी वीडियो शूट करा फस्ट पार्ट, क्योंकि गोपी तो स्कूले गया होने आना शाम, तो वह आऊगा उस तो बाद इनकी वीडियो शूट होगी, ठीक है, तो मे बी अच्छ वाले ब्लॉग से आप वीडियो शूट करा इनकी। तो उस तो इलावा सीन सैटअप का इदा सगा कि 3-4 दिन हो गए लगातार मीह पैन दिया, ठीक है, अज जिमें सवेरे भी पिया थोड़ा जहा, तो रात भी मीह पैन दिया, कल भी मीह पिया है, तो थां बिल्कुल ही नहीं सुकया बार सैटअप वाला, तो हजे 16-17 तरीक तक मीह दस्या, ठीक है, इस करके हजे तो कोई चांस नहीं है छेती कितने मिस्त्री लाने का तो सैटअप तैयार होने का, क्योंकि मीह हटूगा उस तो बाद एक हफ्ता तो लगेगा थां सुकन च, उस तो बाद फिर आप सैटअप से काम शुरू कर सकते हैं। वैसे तो धुप निकल आई है बहर, तो उम्मीद है कि शाम तक थां वीडियो बनाने जोगा हो जूगा, कि इन्ना को थां सुक जूगा, वैसे थां काफ़ी गिला है। वैसे तो थां गिला है हजे, ठीक है, पैर खुब दे तुरन लगे, पर इन्ना जरा थां सारा साफ करता से ना, इन करके पानी नहीं खलोता, नहीं तो हूँ इतने पानी खलोता होना ही काफ़ी ज़्यादा। तो बाकी आ थां सही है, शाम को वीडियो शूट हो जूगी जे होर मीह ना आया, जे इदा ही जिवें धुप निकली इदा धुप लगती रही ना, शाम तक थां जरा अपना वो वीडियो बनाने वास्ते तैयार हो जूगा, ठीक है। फिलहाल ठीक है थां, जे 2 दिन मीह ना पिया तो 2 दिन ही धुप लग गई पूरी, तो बिल्कुल थां सुक जूगा सैटअप अपना जोड़ा है, आप फिर तैयार कर सकते हैं उत्ते, बाकी अजे अगे का कुछ नहीं पता। तो फिलहाल तो प्रिंटर इधर चलन दिया, इन चलन दें, ठीक है, लास्ट पार्ट रह गया प्रिंट होने वाला, प्रिंट हो जाता है, उस तो बाद इलाहाबाद भी जाना है, ठीक है, थोड़ा समान लैके आना अगे जो ट्रैक्टर आप तैयार करने, ठीक है, 4x4 फोर्ड की जी तैयारी करनी है, उनके आप एल्यूमीनियम शीटा चाहिए ने, तो आप लैके आनी है इलाहाबाद, उन्होंने 1-2 होर काम ने मैनू, तो मेरी सलाह है आप हूँ एक इलाहाबाद चलते हैं, तो उतो समान लैके आने, तो शाम को फिर गोपी भी आजगा, तो उदों फिर आप ट्रैक्टर की वीडियो शूट करा, ठीक है जी। 2000 years later लो मित्रों, काफ़ी टाइम बाद आ गए वापस आप, तो वैसे तो इलाहाबाद जाना सगा, पर वो प्रोग्राम कैंसल हो गया क्योंकि मीह पैन लग पाया बहुत ज़्यादा फिर बेच, तो इस करके इलाहाबाद नहीं जाया गया। हुण मौके ते मौसम वैसे साफ होया, मीह रुकया है, तो इस करके मैं कुछ सवेर का प्रिंटर चलाया होया, तो प्रिंटर भी जस्ट हुण जे बंद होया, तुसीं वेख सकदे हो इन चीज़ा जिहड़ियां इत्थे पईआं ने ये सारियां प्रिंट कीतियां मैं, तो दूजा इधरली हैड अपना ओसमो लाया होया चार्ज आप, तो उस तो इलावा बैटरियां चार्ज लाइया हुई ट्रैक्टर दियाँ। वैसे तो मीह पिया है अज फिर, पर इन्ना ज़्यादा मीह नहीं पिया, मे बी मैं बाहर निकल के वेख्या नहीं गा कि थां कि गिला है, बाकी आप चैक कर लेने, जो ज़्यादा गिला होया तो भी कोई चक्कर नहीं, अपने को ट्रैक्टर वड्डा है, किसी तरह की कोई प्रॉब्लम नहीं आऊगी,
ਠੀਕ ਹੈ ਇੰਨਾ ਵੀ ਥੋੜ੍ਹਾ ਜਿਹਾ ਧੋਣਾ ਪਊਗਾ ਜ਼ਿਆਦਾ ਲਿਬੜ ਜੂ ਟਰੈਕਟਰ ਬਾਕੀ ਕੋਈ ਚੱਕਰ ਨਹੀਂ ਆ ਥੱਲੇ ਨੂੰ ਨਾ ਭੱਜ ਆਪਾਂ ਵੀਡੀਓ ਸ਼ੂਟ ਕਰਨੀ ਹੈ ਹਾਂ ਅਤੇ ਇਹ ਗਿਆ ਸੀ ਐਲਾਬਾਦ ਹੁਣ ਅਜੇ ਆਇਆ ਅਤੇ ਐਲਾਬਾਦ ਆਏ ਸੀ ਆਪਣੇ ਦੋ ਪਾਰਸਲ ਅਤੇ ਵੈਸੇ ਤਾਂ ਮੈਂ ਜਾਣਾ ਸੀਗਾ ਫਿਰ ਮੈਂ ਗਿਆ ਨਹੀਂ ਅਤੇ ਇਹ ਗਿਆ ਹੋਇਆ ਸੀ ਅਤੇ ਇਹ ਪਾਰਸਲ ਲੈ ਆਇਆ ਠੀਕ ਹੈ ਪਾਰਸਲ ਕੀ ਨੇ ਉਹ ਤੁਹਾਨੂੰ ਮੈਂ ਵਿਖਾ ਦਿੰਦਾ ਇੱਕ ਤਾਂ ਇੱਕ ਤਾਂ ਵਿਖੋ ਆਏ ਫਿਲਾਮੈਂਟ ਠੀਕ ਹੈ ਜਿੱਦਾਂ ਮੈਂ ਤੁਹਾਨੂੰ ਕਿਹਾ ਸੀਗਾ ਜਿਹੜਾ ਚਿੱਟਾ ਫਿਲਾਮੈਂਟ ਹੈ ਆਪਣਾ ਵਾਈਟ ਵਾਲਾ ਉਹ ਖਤਮ ਹੋ ਗਿਆ ਸੀਗਾ ਅਤੇ ਮੈਂ ਨਾਲ ਦੀ ਨਾਲ ਔਡਰ ਕਰਤਾ ਸੀਗਾ ਅਤੇ ਆਹ ਦੋ ਕੁ ਤਿੰਨ ਦਿਨਾਂ ਦੇ ਵਿੱਚ ਆਪਣੇ ਕੋਲ ਵਾਈਟ ਫਿਲਾਮੈਂਟ ਆ ਚੁੱਕਿਆ ਯਾਨੀ ਕਿ ਵਾਈਟ ਦੀ ਹੁਣ ਕੋਈ ਪ੍ਰੋਬਲਮ ਨਹੀਂ ਗੀ ਜੇ ਕੋਈ ਚੀਜ਼ ਆ ਉਹ ਕਰਨੀ ਹੋਈ ਅਤੇ ਜੇ ਕੋਈ ਚੀਜ਼ ਆਪਾਂ ਪ੍ਰਿੰਟ ਕਰਨੀ ਹੋਈ ਹੁਣ ਮੌਕੇ 'ਤੇ ਆਪਾਂ ਕਰ ਸਕਦੇ ਹਾਂ ਵਾਈਟ ਫਿਲਾਮੈਂਟ 'ਚ ਠੀਕ ਹੈ ਜੀ ਅਤੇ ਉਸ ਤੋਂ ਇਲਾਵਾ ਇੱਕ ਹੋਰ ਚੀਜ਼ ਆਈ ਹੈ ਇਹ ਆ ਐਮਾਜ਼ੋਨ ਤੋਂ ਇਹ ਮੈਂ ਐਮਾਜ਼ੋਨ ਤੋਂ ਮੰਗਵਾਇਆ ਸੀਗਾ ਅਤੇ ਇਹ ਕੀ ਚੀਜ਼ ਹੈ ਉਹ ਤੁਹਾਨੂੰ ਮੈਂ ਹੁਣੇ ਖੋਲ੍ਹ ਕੇ ਵਿਖਾ ਦੇਣਾ ਨਾਲੇ ਆਪਾਂ ਅਨਬੋਕਸਿੰਗ ਕਰ ਲੈਂਦੇ ਛੇਤੀ ਛੇਤੀ ਅਤੇ ਨਾਲੇ ਤੁਹਾਨੂੰ ਮੈਂ ਵਿਖਾ ਦਾਂਗਾ ਕੀ ਚੀਜ਼ ਹੈ ਅਤੇ ਕੀ ਯੂਜ਼ ਹੈ ਇਹਦਾ ਠੀਕ ਹੈ ਹੁਣ ਮੈਂ ਸਟੈਂਡ 'ਤੇ ਟੰਗਦਾ ਵਾਂ ਅਤੇ ਛੇਤੀ ਛੇਤੀ ਆਪਾਂ ਇਹਦੀ ਅਨਬੋਕਸਿੰਗ ਕਰਦੇ ਹਾਂ ਲਓ ਜੀ ਵੈਸੇ ਤਾਂ ਮੈਂ ਸਟੈਂਡ 'ਤੇ ਟੰਗ ਲੱਗਾ ਸੀ ਫੋਨ ਪਰ ਆ ਗਈ ਆਈਟਮ ਅਤੇ ਇਹਨੂੰ ਫੋਨ ਫੜਾ ਦਿੰਦੇ ਹੁਣ ਅਤੇ ਆਪਾਂ ਤਾਂ ਉਹਦਾ ਅਨਬੋਕਸਿੰਗ ਕਰਦੇ ਹਾਂ ਦੀ ਲਓ ਵੀ ਇੱਦਾਂ ਇੱਦਾਂ ਕਰਦੇ ਨੇ ਆਪਾਂ ਅਨਬੋਕਸਿੰਗ ਇੱਦਾਂ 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 ਟੇਪ ਹੀ ਟੇਪ ਹੈ ਚਾਰੇ ਪਾਸੇ ਸਰ ਗੱਤਾ ਹੀ ਹੈ ਕਿ ਵਿੱਚ ਕੁਛ ਹੈਗਾ ਵੀ ਇਹ ਹੈਗਾ ਹੈਗਾ ਠੀਕ ਹੈ ਅਤੇ ਉੱਧਰੋਂ ਆਹ ਤਾਂ ਖਾਲੀ ਗੱਤੇ ਹੀ ਹੈ ਬਸ ਅਤੇ ਆਹ ਬਿੱਲ ਹੈ ਬਿੱਲ ਤੁਸੀਂ ਵੇਖ ਲਓ ਠੀਕ ਹੈ ਅਤੇ ਆਹ 552 ਰੁਪਏ ਠੀਕ ਹੈ ਕਿਸੇ ਨੂੰ ਸਮਝ ਨਹੀਂ ਆ ਰਿਹਾ ਹੋਊਗਾ ਤਾਂ ਅਤੇ ਆ ਰਿਹਾ ਆਪਣਾ ਮੇਨ ਡੱਬਾ ਅਤੇ ਵੈਸੇ ਤਾਂ ਇਹਦੀ ਪੈਕਿੰਗ ਵੇਖ ਲਓ ਤੁਸੀਂ ਓਪਨ ਹੀ ਹੈ ਅਤੇ ਆ ਰਿਹਾ ਆਪਣਾ ਮੇਨ ਪ੍ਰੋਡਕਟ ਅਤੇ ਇਹ ਆਪਾਂ ਕੱਢ ਲੈਂਦੇ ਬਾਹਰ ਅਤੇ ਕੀ ਹੈ ਅੰਦਾਜ਼ਾ ਤੁਹਾਨੂੰ ਹੋ ਗਿਆ ਹੋਊਗਾ ਅਤੇ ਬਾਕੀ ਚਲੋ ਜੇ ਨਹੀਂ ਹੋਇਆ ਅੰਦਾਜ਼ਾ ਦੱਸ ਦਿੰਦਾ ਮੈਂ ਅਤੇ ਕੀ ਚੀਜ਼ ਹੈ ਲਓ ਵੀ ਮਿੱਤਰੋ ਆ ਜੇ ਪਿਆ ਕੁਛ ਪੱਲੇ ਕਿ ਨਹੀਂ ਪਿਆ ਤੁਹਾਨੂੰ ਤਾਂ ਲੱਗਦਾ ਪਿਆ ਹੋਊਗਾ ਪੱਲੇ ਬਾਕੀ ਚਲੋ ਪੈ ਹੀ ਗਿਆ ਪੱਲੇ ਵੈਸੇ ਇਹ ਆ ਸਟੈਂਡ ਆਪਣਾ ਠੀਕ ਹੈ ਇਹ ਵੈਸੇ ਤਾਂ ਮੈਂ ਮੰਗਾਇਆ ਹੋਇਆ ਆਪਣੇ ਡੀ ਐੱਸ ਐੱਲ ਆਰ ਵਾਸਤੇ ਠੀਕ ਹੈ ਥੋੜ੍ਹਾ ਜਿਹਾ ਹੈਵੀ 'ਚ ਹੈ ਕਿਉਂਕਿ ਜਿਹੜਾ ਆਪਾਂ ਪਹਿਲਾਂ ਯੂਜ਼ ਕਰਦੇ ਪਏ ਜਿਹਦੇ ਤੁਹਾਨੂੰ ਮੌਕੇ 'ਤੇ ਫੋਨ ਆਪਣਾ ਆਹ ਫੋਨ ਠੀਕ ਹੈ ਉਹ ਥੋੜ੍ਹਾ ਜਿਹਾ ਹਲਕਾ ਹੈ ਅਤੇ ਇਹ ਮੈਨੂੰ ਜ਼ਿਆਦਾ ਵਧੀਆ ਲੱਗਾ ਡੀ ਐੱਸ ਐੱਲ ਆਰ ਵਾਸਤੇ ਸਪੈਸ਼ਲੀ ਅਤੇ ਇਸ ਕਰਕੇ ਮੈਂ ਔਡਰ ਕੀਤਾ ਸੀਗਾ ਅਤੇ ਇਸ ਦੇ ਨਾਲ ਅਮਾਊਂਟ ਵਗੈਰਾ ਆਪਾਂ ਵੇਖ ਲੈਂਦੇ ਹਾਂ ਇੱਕ ਤਾਂ ਸਟੀਕਰ ਜਿਹਾ ਆਇਆ ਠੀਕ ਹੈ ਇਹਨੂੰ ਕਰੋ ਸਾਈਡ 'ਤੇ ਆਹ ਤਾਂ ਮੇਰੇ ਹਿਸਾਬ ਨਾਲ ਮੇਰੇ ਕੋਲ 3-4 ਅੱਗੇ ਹੀ ਪੈਣ ਫੋਨ ਵਾਸਤੇ ਇੱਕ ਹੋਰ ਆ ਗਿਆ ਬਾਕੀ ਚਲੋ ਕੋਈ ਚੱਕਰ ਨਹੀਂ ਆ ਠੀਕ ਹੈ ਆਹ ਫੋਨ ਵਾਸਤੇ ਆ ਅਤੇ ਇੱਕ ਆ ਵੀ ਅਮਾਊਂਟ ਹੈ ਆਪਣੇ ਓਸਮੋ ਵਾਸਤੇ ਇਹ ਬਹੁਤ ਵਧੀਆ ਲੱਗਾ ਮੈਨੂੰ ਅਮਾਊਂਟ ਜਿਹੜਾ ਇਹਨਾਂ ਨਾਲ ਦਿੱਤਾ ਸਪੈਸ਼ਲੀ ਓਸਮੋ ਵਾਸਤੇ ਆਹ ਇਹਦੇ ਉੱਤੇ ਬੋਲ ਹੈਡ ਹੈ ਇਹਦਾ ਠੀਕ ਹੈ ਵੀ ਇੱਦਾਂ ਕਿਸੇ ਵੀ ਐਂਗਲ 'ਚ ਆਪਾਂ ਘੁਮਾ ਸਕਦੇ ਹਾਂ ਅਤੇ ਵੇਖਣ ਨੂੰ ਤਾਂ ਠੀਕ ਠਾਕ ਜਿਹਾ ਲੱਗਣ ਦਿਆ ਹੈ ਬਾਕੀ ਜਦੋਂ ਯੂਜ਼ ਕਰਾਂਗੇ ਉਦੋਂ ਹੀ ਪਤਾ ਲੱਗੂਗਾ ਐਗਜੈਕਟ ਕਿੰਨਾ ਕੁ ਮਜ਼ਬੂਤ ਹੈ ਇਹ ਅਤੇ ਇਹ ਅੱਡੋ ਅੱਡ ਹੈ ਜਿਵੇਂ ਆ 3 ਅਮਾਊਂਟ ਰਹਿੰਦੇ ਅੱਡੋ ਅੱਡ ਠੀਕ ਹੈ ਵੀ ਆਹ ਫੋਨ ਟੰਗਣ ਵਾਸਤੇ ਆ ਜੇ ਤੁਸੀਂ ਫੋਨ ਟੰਗਣਾ ਇੱਦਾਂ ਇਹਦੇ 'ਤੇ ਕੱਸੋ ਅਤੇ ਇਹਦੇ 'ਤੇ ਫੋਨ ਟੰਗ ਲਓ ਅਤੇ ਜੇ ਤੁਸੀਂ ਓਸਮੋ ਜਾਂ ਛੋਟਾ ਐਕਸ਼ਨ ਕੈਮਰਾ ਕੋਈ ਵੀ ਟੰਗਣਾ ਠੀਕ ਹੈ ਗੋਪਰੋ ਵਗੈਰਾ ਅਤੇ ਇਹਨੂੰ ਕੱਸੋ ਅਤੇ ਇਹਦੇ 'ਤੇ ਉਹ ਅਮਾਊਂਟ ਕਰ ਲਓ ਠੀਕ ਹੈ ਮੈਂ ਤੁਹਾਨੂੰ ਵਿਖਾ ਦੇਣਾ ਆਹ ਵੇਖੋ ਸੇਮ ਇਹਦੇ ਨਾਲ ਤਾਂ ਆਪਣੇ ਓਸਮੋ 'ਤੇ ਵੀ ਲੱਗਾ ਵੀ ਹੋਇਆ ਪਹਿਲਾਂ ਦਾ ਹੀ ਠੀਕ ਹੈ ਇੱਦਾਂ ਕਰਕੇ ਤੁਸੀਂ ਅਟੈਚ ਕਰ ਸਕਦੇ ਇਹਨੂੰ ਠੀਕ ਹੈ ਹੁਣ ਮੈਂ ਖੋਲ੍ਹ ਦੇਣਾ ਚਲੋ ਇਹਦੀ ਕੋਈ ਲੋੜ ਨਹੀਂ ਆਪਾਂ ਨੂੰ ਵੈਸੇ ਇਹਦੇ 'ਤੇ ਆਪਾਂ ਚਾਹੀਏ ਤਾਂ ਸਿੱਧਾ ਵੀ ਆਪਣਾ ਡੀ ਐੱਸ ਐੱਲ ਆਰ ਕੱਸ ਸਕਦੇ ਹਾਂ ਕੈਮਰਾ ਅਤੇ ਜੇ ਤੁਸੀਂ ਆਹ ਯੂਜ਼ ਕਰਨਾ ਚਾਹੁੰਦੇ ਹੋ ਠੀਕ ਹੈ ਅਤੇ ਇਹ ਵੀ ਲਾ ਕੇ ਡੀ ਐੱਸ ਐੱਲ ਆਰ ਆਪਾਂ ਕੱਸ ਸਕਦੇ ਹਾਂ ਵੈਸੇ ਆਹ ਯੂਜ਼ ਕਰਨਾ ਵਧੀਆ ਰਹੂਗਾ ਕਿਉਂਕਿ ਇਹਦੇ ਨਾਲ ਆਪਾਂ ਆਪਣਾ ਕੈਮਰਾ ਜਿਹੜਾ ਆਪ ਐਡਜਸਟ ਕਰ ਸਕਦੇ ਹਾਂ ਕਿ ਕਿੱਦਾਂ ਰੱਖਣਾ ਵਾ ਕੈਮਰਾ ਠੀਕ ਹੈ ਬਾਕੀ ਚਲੋ ਮੈਂ ਕੈਮਰਾ ਕੱਢਦਾ ਹੁਣੇ ਅਤੇ ਆਪਾਂ ਇਹਦੇ 'ਤੇ ਅਟੈਚ ਕਰਦੇ ਹਾਂ ਕੈਮਰਾ ਆਪਣਾ ਅਤੇ ਜੇ ਇਹਦੀਆਂ ਲੱਤਾਂ ਦੀ ਗੱਲ ਕਰੀਏ ਵੈਸੇ ਹਜੇ ਮੌਕੇ 'ਤੇ ਤਾਂ ਸਹੀ ਕੰਮ ਕਰ ਰਹੀਆਂ ਇੱਦਾਂ ਇੱਦਾਂ ਠੀਕ ਹੈ ਬਾਕੀ ਹਜੇ ਅੱਗੇ ਦਾ ਕੁਛ ਨਹੀਂ ਪਤਾ ਕਿ ਕਿੰਨਾ ਕੁ ਟਾਈਮ ਕੱਢਦੀਆਂ ਛੇਤੀ ਖਰਾਬ ਹੋਣੀਆਂ ਕੀ ਹੋਊਗਾ ਕਿਉਂਕਿ ਮੈਂ ਫਸਟ ਟਾਈਮ ਮੰਗਾਇਆ ਇਹ ਅਤੇ ਬਾਕੀ ਚਲੋ ਯੂਜ਼ ਕਰਕੇ ਵਹਿੰਦੇ ਹਾਂ ਅਤੇ ਤੁਹਾਨੂੰ ਮੈਂ ਦੱਸਾਂਗਾ ਕਿ ਕੰਮ ਦੀ ਚੀਜ਼ ਹੈ ਕਿ ਨਹੀਂ ਪ੍ਰਾਈਜ਼ ਤੁਹਾਨੂੰ ਮੈਂ ਦੱਸਦਾ ਅਤੇ ਕਾਫੀ ਸਸਤਾ ਵੈਸੇ ਤਾਂ ਠੀਕ ਹੈ ਮੈਂ ਕੈਮਰਾ ਕੱਢਦਾ ਇਹਦੇ 'ਤੇ ਕੈਮਰਾ ਆਪਾਂ ਅਟੈਚ ਕਰਦੇ ਹਾਂ ਆਪਣਾ ਅਤੇ ਫਿਰ ਮੈਂ ਥੋੜ੍ਹਾ ਜਿਹਾ ਯੂਜ਼ ਕਰਕੇ ਵਹਿੰਦਾ ਕਿੱਦਾਂ ਦਾ ਲੱਗਦਾ ਕੈਮਰਾ ਆਪਾਂ ਕੱਢ ਲਿਆ ਠੀਕ ਹੈ ਕੈਮਰਾ ਕੱਸ ਲੈਂਦੇ ਆਪਾਂ
ਤੇ ਫਿਲਹਾਲ ਕੈਮਰੇ ਤੋਂ ਵਲੋਗਿੰਗ ਤੇ ਕਰਨੀ ਹੀ ਨਹੀਂ ਗੀ ਵੈਸੇ ਆਪਾਂ ਕੋਈ ਅਜੇ, ਪਰ ਮੈਂ ਕਿਹਾ ਚੱਲ ਇੱਕ ਵਾਰੀ ਕੱਸ ਕੇ ਤੇ ਵੇਖੀਏ ਕਿੱਦਾਂ ਦਾ ਲੱਗਦਾ। ਤੇ ਲਓ ਜੀ ਇਸ ਤਰ੍ਹਾਂ ਆਪਣਾ ਕੈਮਰਾ ਕੱਸਿਆ ਜਾਊਗਾ, ਠੀਕ ਹੈ। ਲਓ ਵੀ ਕੈਮਰਾ ਹੋ ਗਿਆ ਫੁੱਲ ਟਾਈਟ, ਤੇ ਆਹ ਬੋਲ ਹੈਡ ਵੇਖ ਲਓ, ਇੱਦਾਂ ਤਾਂ ਕੈਮਰਾ ਆਪਾਂ ਹਿਲਾ ਸਕਦੇ ਹਾਂ। ਆਖੋ ਇਸ ਦੇ ਵਿੱਚ ਇੱਥੇ ਇੱਕ ਅੱਡ ਕੱਟ ਦਿੱਤਾ ਹੋਇਆ ਬੋਲ ਦੇ ਵਿੱਚ, ਠੀਕ ਹੈ, ਜਿਹੜੇ ਇਹਦੇ ਬਣੀ ਹੈ ਨਾ। ਵੀ ਨੋਰਮਲੀ ਤਾਂ ਆਖੋ ਇੰਨਾ ਇੰਨਾ ਹੀ ਸਿਰਫ ਕੈਮਰਾ ਇੱਧਰ ਉੱਧਰ ਹੁੰਦਾ, ਜੇ ਆਪਾਂ ਜ਼ਿਆਦਾ ਕਰਨਾ ਐਂ ਬਿਲਕੁਲ ਸਿੱਧਾ ਕਰਨਾ ਤਾਂ ਆਪਾਂ ਇੱਦਾਂ ਵੀ ਰੱਖ ਸਕਦੇ ਹਾਂ ਇੱਦਾਂ, ਠੀਕ ਹੈ। ਅਤੇ ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਇਹਦੇ 'ਚ, ਵੀ ਜੇ ਆਪਾਂ ਜ਼ਿਆਦਾ ਕੈਮਰਾ ਇਸ ਐਂਗਲ 'ਤੇ ਰੱਖਣਾ ਜਾਂ ਇੱਦਾਂ ਫੜ ਕੇ ਸ਼ੂਟ ਕਰਨਾ ਤਾਂ ਆਪਾਂ ਐਂ ਕਰ ਸਕਦੇ ਹਾਂ। ਅਤੇ ਵੈਸੇ ਤਾਂ ਮੈਂ ਤਾਂ ਵਲੋਗਿੰਗ ਇੱਦਾਂ ਹੀ ਕਰਾਂਗਾ, ਜੇ ਕੀਤੀ ਵੀ ਤਾਂ ਕੈਮਰਾ ਬਾਬਾ ਦੂਰ ਹੋ ਜੂ ਆਪਣੇ ਤੋਂ, ਅਤੇ ਇੱਦਾਂ ਫੜਨ 'ਚ ਵੀ ਆਸਾਨੀ ਹੈ। ਬਾਕੀ ਚਲੋ ਮੈਂ ਇਹਨੂੰ ਸੈੱਟ ਕਰਦਾ ਅਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰਕੇ ਵੇਖਣਾ ਕਿੱਦਾਂ ਦੀ ਲੱਗਦੀ ਹੈ। ਅਤੇ ਲਓ ਵੀ ਮਿੱਤਰੋ, ਫਿਲਹਾਲ ਮੈਂ ਵਲੋਗਿੰਗ ਕਰਨ ਦੇ ਆਪਣੇ DSLR ਤੋਂ। ਹੁਣ ਆਪਾਂ ਜਿਹੜੇ ਸਟੈਂਡ ਦੀ ਅਨਬੋਕਸਿੰਗ ਕੀਤੀ ਸੀ ਉਹਦੇ ਤੋਂ ਮੈਂ ਉਹਦੇ 'ਤੇ ਅਟੈਚ ਕੀਤਾ ਹੋਇਆ ਆਪਣਾ DSLR। ਵੈਸੇ ਤਾਂ ਪਹਿਲਾਂ ਨਾਲੋਂ ਤਾਂ ਸੌਖਾ ਥੋੜ੍ਹਾ ਜਿਹਾ, ਮੈਨੂੰ ਹੱਥ ਲਾਗੇ ਰੱਖਣਾ ਪੈਂਦਾ, ਵੀ ਇਹਨੇ ਤਾਂ ਪਹਿਲਾਂ ਐਂ ਸ਼ੂਟ ਕਰਨਾ ਪੈਂਦਾ, ਇੰਨਾ ਹੱਥ ਮੈਨੂੰ ਦੂਰ ਕਰਨਾ ਪੈਂਦਾ ਹੈਗਾ, ਠੀਕ ਹੈ। ਪਰ ਹੁਣ ਇੱਥੇ ਹੱਥ ਹੈ, ਫਿਰ ਵੀ ਸਹੀ ਫਰੇਮ ਆ ਰਿਹਾ, ਕੋਈ ਪ੍ਰੋਬਲਮ ਨਹੀਂ ਗੀ, ਵੀ ਕੈਮਰਾ ਮੇਰੇ ਤੋਂ ਕਾਫੀ ਦੂਰ ਹੈ। ਅਤੇ ਫਿਲਹਾਲ ਤਾਂ ਮੈਂ ਅੰਦਰ ਹੀ ਸ਼ੂਟ ਕਰਦਾ ਹੋਇਆ, ਇੱਥੇ ਆਪਾਂ ਕੈਮਰਾ ਲੈ ਕੇ ਚੱਲਦੇ ਹਾਂ ਬਾਹਰ। ਆਡੀਓ ਜਿਹੜੀ ਹੈ ਉਹ ਕੈਮਰੇ ਦੇ ਓਰੀਜਨਲ ਮਾਈਕ ਤੋਂ ਆ ਰਹੀ ਹੈ, ਮਾਈਕ ਮੈਂ ਕੋਈ ਹੋਰ ਨਹੀਂ ਯੂਜ਼ ਕਰਦਾ ਪਿਆ। ਪਹਿਲਾਂ ਜਿਹੜੀ ਸ਼ੂਟ ਕੀਤੀ ਕਲਿੱਪ ਮੈਂ ਉਹ ਮੈਂ ਮੈਨੂਅਲ 'ਤੇ ਕੀਤੀ ਸੀ, ਹੁਣ ਆ ਜਿਹੜੀ ਕਲਿੱਪ ਸ਼ੂਟ ਕਰਨ ਆ ਮੈਂ ਇਹ ਕਰਨ ਆ ਆਟੋ 'ਤੇ, ਕਿਉਂਕਿ ਆਪਾਂ ਚੱਲਣਾ ਬਾਹਰ, ਬਾਹਰ ਜਾ ਕੇ ਆਪਾਂ ਵੇਖਦੇ ਹਾਂ ਥਾਂ ਕਿੱਦਾਂ ਦਾ, ਅਤੇ ਬਾਅਦ 'ਚੋਂ ਆਪਾਂ ਵੀਡੀਓ ਵੀ ਸ਼ੂਟ ਕਰਨੀ ਉਹ ਥਾਂ ਦੇ ਉੱਤੇ। ਨਾਲੇ ਆਪਾਂ ਜਾ ਕੇ ਚੈੱਕ ਕਰਦੇ ਹਾਂ ਕਿ ਜਿਹੜਾ ਅੱਜ ਮੀਂਹ ਪਿਆ ਉਹਦੇ ਕਰਕੇ ਮਿੱਟੀ ਕਿੰਨੀ ਕੁ ਗਿੱਲੀ ਹੋਈ ਆ, ਵੀ ਆਪਣੀ ਵੀਡੀਓ ਵਧੀਆ ਸ਼ੂਟ ਹੋ ਜੂਗੀ ਕਿ ਨਹੀਂ। ਇਸ ਕਰਕੇ ਆਪਾਂ ਬਾਹਰ ਜਾਣਾ ਸੀਗਾ, ਬਾਹਰ ਫਿਰ ਲਾਈਟ ਵਗੈਰਾ ਚੇਂਜ ਹੋਊਗੀ, ਜੇ ਮੈਨੂਅਲ 'ਤੇ ਰਿਹਾ ਤਾਂ ਆਪਾਂ ਨੂੰ ਆਪ ਚੇਂਜ ਕਰਨਾ ਪਊ, ਆਪਾਂ ਆਟੋ 'ਤੇ ਕੀਤਾ ਹੋਇਆ, ਹੁਣ ਆਟੋਮੈਟਿਕ ਹੀ ਆਪਦੇ ਸਾਹਮਣੇ ਐਡਜਸਟ ਕਰ ਲੂਗਾ ਸਾਰਾ ਕੁਝ, ਠੀਕ ਹੈ ਜੀ। ਫਿਲਹਾਲ ਚਲੋ ਚੱਲਦੇ ਹਾਂ ਆਪਾਂ ਬਾਹਰ, ਅਤੇ ਹਾਂ ਇੱਕ ਵਾਰੀ ਸ਼ੁਰੂ 'ਚ ਥੋੜ੍ਹੀ ਜਿਹੀ ਲਾਈਟ ਵਧੀ ਸੀ ਨਾ, ਪਰ ਆਟੋਮੈਟਿਕ ਇਹਨੇ ਐਡਜਸਟ ਕਰ ਲਿਆ ਉਸ ਤੋਂ ਬਾਅਦ, ਅਤੇ ਇਹਨੇ ਮੇਰਾ ਸਟੈਂਡ ਖੋਲਿਆ, ਆਖੋ ਆਪਦਾ ਫੋਨ ਟੰਗ ਲਿਆ। ਵਲੋਗਿੰਗ ਵਲੋਗਿੰਗ ਤਾਂ ਇਹਨੇ ਕਰਨੀ ਨਹੀਂ ਹੁੰਦੀ, ਫਿਰ ਹੀ ਹੈ। ਅੱਛਾ ਫੋਨ ਵੀ ਮੇਰਾ ਹੀ ਟੰਗਿਆ ਸੀ ਉਹ 'ਚ, ਅਤੇ ਵੈਸੇ ਤਾਂ ਮੈਨੂੰ ਬਹੁਤ ਵਧੀਆ ਲੱਗਣ ਦਿਆ ਜਿਹੜਾ ਸਟੈਂਡ 'ਚ ਨਾ, ਪਰ ਤੁਸੀਂ ਥੱਲੇ ਉਹ ਵੇਖੋ ਉੱਧਰ ਦੀ, ਪਰ ਮੈਂ ਵਿਖਾਉਂਦਾ ਹਾਲਾਤ, ਠੀਕ ਹੈ। ਪਾਣੀ ਖੜ੍ਹਾ ਪੂਰਾ, ਆਹ ਵੇਖੋ ਹੈ। ਆਟੋ 'ਤੇ ਸਿਰਫ ਆਹ ਹੀ ਦਿੱਕਤ ਹੈ ਥੋੜ੍ਹਾ ਜਿਹਾ ਨਾ, ਜਿੱਦਾਂ ਜਿਹੜੀ ਕੁਆਲਿਟੀ ਮੈਨੂਅਲ 'ਤੇ ਆਪਾਂ ਦੇ ਲੈਂਦੇ ਹਾਂ ਨਾ, ਉਹ ਫਿਰ ਆਟੋ 'ਤੇ ਨਹੀਂ ਦਿੱਤੀ ਜਾਂਦੀ। ਆਟੋ 'ਤੇ ਨੇ ਆਪਦੇ ਹਿਸਾਬ ਨਾਲ ਸ਼ਟਰ ਸਪੀਡ ਆਇਆ ਸੋ ਚੇਂਜ ਕਰਨਾ, ਮੈਨੂਅਲ 'ਤੇ ਆਪਾਂ ਆਪਦੇ ਹਿਸਾਬ ਨਾਲ ਕਰ ਲੈਣਾ। ਪਰ ਹਜੇ ਮੇਰੀ ਉਹ ਆਦਤ ਨਹੀਂ ਗਈ ਸਕਰੀਨ ਵੱਲ ਵੇਖਣ ਦੀ, ਇਸ ਕਰਕੇ ਮੈਂ ਜ਼ਿਆਦਾਤਰ ਸਕਰੀਨ ਵੱਲ ਹੀ ਵੇਖਣਾ। ਥੱਲੇ ਥਾਂ ਪੂਰਾ ਗਿੱਲਾ ਹੈ, ਠੀਕ ਹੈ, ਪੈਰ ਵੈਸੇ ਤਾਂ ਖੁੱਬ ਹੁੰਦਾ ਇਹਨੇ, ਅਤੇ ਆਹ ਥਾਂ 'ਤੇ ਹਜੇ ਪਾਣੀ ਖੜ੍ਹਾ ਹੋਇਆ, ਆਹ ਵੇਖੋ ਇਹਦੇ ਤੁਹਾਨੂੰ ਪਾਣੀ ਵੇਖਦਾ ਹੋਊਗਾ ਹਰਾ ਹਰਾ ਜਿਹਾ, ਅਤੇ ਹੁਣ ਮੀਂਹ ਜਿੰਨਾ ਚਿਰ ਜਾਂਦਾ ਨਹੀਂ ਉਨਾ ਚਿਰ ਕੁਛ ਨਹੀਂ ਕਰ ਸਕਦੇ। ਅਤੇ ਵੈਸੇ ਮੈਂ ਗਲਤੀ ਕਰ ਰਿਹਾ, ਮੈਨੂੰ ਮਾਈਕ ਯੂਜ਼ ਕਰਨਾ ਚਾਹੀਦਾ ਜਿਹੜਾ ਆਪਾਂ ਅੱਡ ਲਾਉਂਦੇ ਹਾਂ, ਉਹ ਸਾਡਾ ਆਡੀਓ ਇੰਨੀ ਵਧੀਆ ਨਾ ਆਉਂਦੀ ਹੋਵੇ। ਬਾਕੀ ਚਲੋ ਵੇਖਾਂਗੇ, ਕੈਮਰੇ ਤੋਂ ਅੱਜ ਵਲੋਗਿੰਗ ਕਰਨ ਆਇਆ ਆਪਾਂ, ਕਾਫੀ ਲੰਮੀ ਕਰਨੀ ਵਲੋਗਿੰਗ। ਵੈਸੇ ਤਾਂ ਜਦੋਂ ਆਪਾਂ ਸ਼ੂਟਿੰਗ ਕਰਨੀ ਉਦੋਂ ਤਾਂ ਆਪਾਂ ਨੂੰ ਕੈਮਰਾ ਚਾਹੀਦਾ। ਉੱਧਰ ਮੌਸਮ ਬਹੁਤ ਵਧੀਆ, ਜਿੱਦਾਂ ਮੀਂਹ ਪੈ ਕੇ ਹਟਿਆ, ਮੌਸਮ ਤੁਸੀਂ ਵੇਖ ਲਓ ਬਹੁਤ ਸੋਹਣਾ, ਵਾਈਟ ਐਂਗਲ। ਅਤੇ ਗੋਪੀ ਕਹਿੰਦੇ ਉਹਦੀ ਫੋਟੋ ਖਿੱਚਣੀ ਹੈ, ਅਤੇ ਗੋਪੀ ਦੀ ਫੋਟੋ ਤਾਂ ਖਿੱਚਣੀ ਪਊਗੀ, ਫਿਰ ਹੁਕਮ ਹੋਇਆ ਫੋਟੋ ਖਿੱਚਣੀ ਹੈ ਤਾਂ ਫੋਟੋ ਖਿੱਚਣੀ ਹੈ। ਅਤੇ ਮੈਂ ਉਹਦੀਆਂ ਦੋ ਤਿੰਨ ਫੋਟੋਆਂ ਖਿੱਚਦਾ ਵਾਂ, ਅਤੇ ਉਸ ਤੋਂ ਬਾਅਦ ਫਿਰ ਆਪਾਂ ਲਿਆਉਂਦੇ ਹਾਂ ਟਰੈਕਟਰ ਆਪਣਾ ਬਾਹਰ, ਠੀਕ ਹੈ, ਅਤੇ ਸ਼ੂਟਿੰਗ ਸ਼ੁਰੂ ਕਰਦੇ ਹਾਂ, ਕਿਉਂਕਿ ਮੌਸਮ ਹੁਣ ਠੀਕ ਹੈ ਅਤੇ ਟਾਈਮ ਵੀ ਬਿਲਕੁਲ ਠੀਕ ਹੈ, ਅਤੇ ਬਾਅਦ 'ਚੋਂ ਹਨੇਰਾ ਹੋ ਜਾਣਾ, ਫਿਰ ਸਵਾਦ ਜਾਣੀ ਆਉਣਾ ਵੀਡੀਓ ਕੁਆਲਿਟੀ 'ਚ, ਠੀਕ ਹੈ। ਅਤੇ ਮੈਂ ਛੇਤੀ ਛੇਤੀ ਇਹਦੀਆਂ ਦੋ ਤਿੰਨ ਫੋਟੋਆਂ ਖਿੱਚਦਾ ਵਾਂ, ਅਤੇ ਫਿਰ ਆਪਾਂ ਲਿਆਉਂਦੇ ਹਾਂ ਟਰੈਕਟਰ ਟਰੁਕਟਰ ਅੰਦਰੋਂ, ਅਤੇ ਕੈਮਰਾ ਤਾਂ ਆਪਣਾ ਰੇਡੀ ਹੋਈ ਹੈ, ਠੀਕ ਹੈ। ਅਤੇ ਲੋ ਮਿੱਤਰੋ, ਫਿਲਹਾਲ ਵਲੋਗ ਮੈਂ ਸ਼ੂਟ ਕਰਦਾ ਆਪਣੇ DSLR ਤੋਂ, ਅਤੇ ਲੈਂਸ ਜਿਹੜਾ ਯੂਜ਼ ਕਰਦਾ ਮੈਂ ਉਹ ਹੈ 50mm। ਹੁਣ ਵੇਖ ਲਓ ਮੈਂ ਤਕਰੀਬਨ 15 ਫੁੱਟ ਦੂਰ ਖੜ੍ਹਾ ਕੈਮਰੇ ਤੋਂ, ਅਤੇ ਤਾਂ ਵੀ ਸਿਰਫ ਇੰਨਾ ਇੰਨਾ ਏਰੀਆ ਕਵਰ ਹੋਣ ਦਿਆ, ਅਤੇ ਤੁਸੀਂ ਬੈਕਗਰਾਊਂਡ ਬਲਰ ਵੇਖ ਸਕਦੇ ਹੋ ਕਿੰਨਾ ਜ਼ਿਆਦਾ। ਸਿਰਫ ਆਹੀ ਫਾਇਦਾ ਇੱਕ ਇਸ ਲੈਂਸ ਦਾ, ਅਤੇ ਇਹਦੇ ਸਟੇਬਲਾਈਜੇਸ਼ਨ ਹੈ ਨਹੀਂ ਬਿਲਕੁਲ ਹੀ, ਥੋੜ੍ਹਾ ਕੈਮਰਾ ਹਿਲਾਊਗਾ ਵੇਖੋ ਕਿੰਨਾ ਹਿਲਦਾ, ਹਿਲਾਈ ਥੋੜ੍ਹਾ ਹੁਣ, ਸ਼ੇਕਿੰਗ ਬਹੁਤ ਜ਼ਿਆਦਾ, ਇਹਦੇ ਸਟੇਬਲਾਈਜੇਸ਼ਨ ਹੈ ਨਹੀਂ, ਇਹ ਮੇਨ ਇਹ ਪ੍ਰੋਬਲਮ ਹੈ। ਹੁਣ ਜੇ ਇਹਦੇ ਤੋਂ ਬੰਦਾ ਵਲੋਗਿੰਗ ਵੀ ਨਹੀਂ ਕਰ ਸਕਦਾ, ਨਹੀਂ ਤਾਂ 15 ਫੁੱਟ ਲੰਮਾ ਡੰਡਾ ਬੰਨਣਾ ਪਊਗਾ, ਇੱਦਾਂ ਕਰਕੇ ਫਿਰ ਵਲੋਗਿੰਗ ਹੋਊਗੀ ਇਹਦੇ ਤੋਂ। ਅਤੇ ਮੈਂ ਸੋਚਿਆ ਚਲੋ ਕਲਿੱਪਾਂ ਤੁਹਾਨੂੰ ਵਿਖਾ ਦੇਣਾ, ਮੈਂ ਸ਼ੂਟ ਕਰਨ ਦਿਆ ਸੀ ਗੋਪੀ ਵਾਸਤੇ, ਮੈਂ ਕਿਹਾ ਚਲੋ ਵਲੋਗ ਦੇ ਵਿੱਚ ਇਹ ਵੀ ਐਡ ਕਰਦਾ। ਆ ਗਿਆ ਵਾਪਸ ਆਪਣੇ ਫੋਨ 'ਤੇ ਹੀ,
ਅਤੇ ਵੈਸੇ ਫੋਨ ਦੀ ਕੁਆਲਿਟੀ ਵੀ ਕੋਈ ਮਾੜੀ ਨਹੀਂ ਗੀ, ਡੀ ਐੱਸ ਐੱਲ ਆਰ ਨੂੰ ਫੇਲ ਕਰਦਾ ਫੋਨ ਕਈ ਥਾਵਾਂ 'ਤੇ ਜਦੋਂ ਲਾਈਟ ਨਹੀਂ ਸਹੀ ਮਿਲਦੀ ਉਦੋਂ ਇਹਦੀ ਕੁਆਲਿਟੀ ਥੋੜ੍ਹੀ ਡਾਊਨ ਹੋ ਜਾਂਦੀ ਹੈ। ਬਾਕੀ ਤੁਸੀਂ ਦੱਸਿਓ ਆਉਣ ਮੌਕੇ 'ਤੇ ਫੋਨ ਦੀ ਕੁਆਲਿਟੀ ਆ ਅਤੇ ਕੈਮਰਾ ਆਪਣੇ ਹੱਥ 'ਚ ਹੈ, ਠੀਕ ਹੈ। ਆਹ ਮੈਂ ਯੂਜ਼ ਕਰਦਾ ਪਿਆ 50mm ਲੈਂਸ, ਅਤੇ ਕਿੱਥੇ ਲਿਖਿਆ 50mm ਇਹਦੇ 'ਚ ਲਿਖਿਆ ਤਾਂ ਸੀ ਯਾਰ ਕਿਤੇ, ਹਾਂ ਆਹ ਲਿਖਿਆ ਇਹਦੇ ਫਰੰਟ 'ਤੇ ਲਿਖਿਆ, ਬਾਕੀ ਤੁਹਾਨੂੰ ਨਹੀਂ ਵਿਖਣਾ ਪੁੱਠਾ ਹੈ। ਅਤੇ ਇਹ ਲੈਂਸ ਕਿਤੇ ਚੇਂਜ ਕਰਦੇ ਹਾਂ, ਸਟੈਂਡ ਇਹਦਾ ਉਹ ਪਿਆ ਉੱਥੇ, ਠੀਕ ਹੈ। ਸਟੈਂਡ ਦੀ ਹੁਣ ਲੋੜ ਨਹੀਂ ਕਿਉਂਕਿ ਆਪਾਂ ਮਾਡਲ ਦੀਆਂ ਵੀਡੀਓ ਸ਼ੂਟ ਕਰਨੀ ਹੈ, ਉਹਦੇ ਵਾਸਤੇ ਸਟੈਂਡ ਦੀ ਲੋੜ ਨਹੀਂ ਹੁੰਦੀ, ਅਤੇ ਇੱਦਾਂ ਇਕੱਲਾ ਕੈਮਰਾ ਚਾਹੀਦਾ ਆਪਾਂ ਨੂੰ, ਠੀਕ ਹੈ। ਅਤੇ ਚੱਲਦੇ ਅੰਦਰ ਇਹਦਾ ਲੈਂਸ ਬਦਲਦੇ ਹਾਂ ਕਿਉਂਕਿ ਇਹ ਲੈਂਸ ਯੂਜ਼ ਨਹੀਂ ਹੋਣਾ ਦੂਜੀਆਂ ਵੀਡੀਓਜ਼ 'ਚ, ਅਤੇ ਇਹ ਲੈਂਸ ਸਿਰਫ ਜਾਂ ਤਾਂ ਫੋਟੋਆਂ ਖਿੱਚਣੀਆਂ ਜਾਂ ਰੀਲਸ ਵਗੈਰਾ ਬਣਾਉਣੀਆਂ ਦੂਰੋਂ, ਅਤੇ ਜਾਂ ਜਿਵੇਂ ਸਟੈਂਡ 'ਤੇ ਰੱਖ ਕੇ ਕੈਮਰਾ ਆਪਣਾ ਫਿਰ ਸ਼ੂਟ ਕਰਨਾ, ਫਿਰ ਆ ਲੈਂਸ ਕੰਮ ਆਉਂਦਾ। ਜੇ ਭੱਜੇ ਜਾਂਦੇ ਹਾਂ ਤਾਂ ਵੀ ਆਪਾਂ ਸ਼ੂਟ ਕਰਨਾ ਤਾਂ ਵੀ ਇਹ ਲੈਂਸ ਕਿਸੇ ਕੰਮ ਦਾ ਨਹੀਂ ਆ, ਸਟੇਬਲਾਈਜੇਸ਼ਨ ਹੈ ਨਹੀਂ ਇਹਦੇ 'ਚ ਬਿਲਕੁਲ ਹੀ, ਠੀਕ ਹੈ। ਬਸ ਚਲੋ ਮੈਂ ਲੈਂਸ ਬਦਲਦਾ ਵਾਂ ਛੇਤੀ, ਅਤੇ ਰਿਮੋਟ ਮਾਡ ਚੱਕਦਾ ਗੋਪੀ, ਟਰੈਕਟਰ ਆਪਣਾ ਤਿਆਰ ਆ ਫਿਲਹਾਲ, ਕੱਲੇ ਟਰੈਕਟਰ ਦੀ ਵੀਡੀਓ ਸ਼ੂਟ ਕਰਦੇ ਹਾਂ। ਟਰੈਕਟਰ ਆ ਚੁੱਕਿਆ, ਠੀਕ ਹੈ। ਇਹਦੇ ਫੰਕਸ਼ਨ ਵਗੈਰਾ ਵਿਖਾਉਂਦਾ ਮੈਂ ਫਸਟ ਵੀਡੀਓ 'ਚ, ਇਹਦੀ ਸਪੀਡ ਤੁਹਾਨੂੰ ਚੈੱਕ ਕਰਾ ਦਾਂਗਾ ਕਿ ਫਸਟ ਗੇਅਰ 'ਚ ਕਿੰਨਾ ਤੁਰਦਾ, ਸੈਕਿੰਡ ਗੇਅਰ 'ਚ ਕਿੰਨਾ ਤੁਰਦਾ, ਠੀਕ ਹੈ। ਉਸ ਤੋਂ ਬਾਅਦ ਫਿਰ ਵਹਿੰਦੇ ਹਾਂ ਇਹਦੇ ਅੱਗੇ ਆਉਣ ਵਾਲੇ ਪਾਰਟ, ਜੇ ਅੱਜ ਹੀ ਸ਼ੂਟ ਕਰਨੇ ਹੋਏ ਤਾਂ ਅੱਜ ਹੀ ਕਰ ਲਾਂਗੇ ਆਪਾਂ ਟਰਾਲੀ ਵਗੈਰਾ ਪਾ ਕੇ, ਪਰ ਫਸਟ ਪਾਰਟ ਦੇ ਵਿੱਚ ਇੱਕ ਵਾਰੀ ਇਕੱਲਾ ਟਰੈਕਟਰ ਤੁਹਾਨੂੰ ਵੇਖਣ ਨੂੰ ਮਿਲੂਗਾ, ਜਾਂ ਮੇ ਬੀ ਇਹਦੇ ਵਿੱਚ ਮੈਂ ਹੱਲਾਂ ਪਾਵਾਂਗਾ ਇੱਕ ਵਾਰੀ ਬਸ, ਠੀਕ ਹੈ। ਅਤੇ ਆਹ ਵੇਖੋ ਲੈਂਸ ਲਾਤਾ ਆਪਾਂ, ਕੈਮਰਾ ਆਪਣਾ ਰੇਡੀ ਹੈ, ਚਲੋ ਮੈਂ ਸ਼ੂਟਿੰਗ ਕਰਦਾ ਵਾਂ ਅਤੇ ਉਸ ਤੋਂ ਬਾਅਦ ਫਿਰ ਮਿਲਦਾ ਮੈਂ ਤੁਹਾਨੂੰ, ਠੀਕ ਹੈ ਜੀ। ਇਹ ਵੇਖ ਲਓ ਵੀਡੀਓ ਬਣਾਉਣ ਲਈ ਇੰਨੀ ਮਿਹਨਤ ਕਰਨੀ ਪੈਂਦੀ। ਭੂਮੀਰ ਹੀ ਬਣਾ ਰੱਖਿਆ ਬੰਦਾ ਹੀ ਸਾਡਾ, ਚੱਕਰ ਹੀ ਆਉਣ ਲੱਗ ਗਏ ਘੁੰਮ ਘੁੰਮ, ਹੁਣ ਸਾਹ 'ਚ ਸਾਹ ਆਇਆ ਜੀ। ਮੌਸਮ ਬਾਹਲਾ ਕੱਢ ਰਿਹਾ ਅੱਜ, ਮੌਸਮ ਬਾਹਲਾ ਕੱਢ ਰਿਹਾ, ਮੇਰੇ ਹਰ ਵਲੋਗ 'ਚ ਮੌਸਮ ਗੱਡਰ ਹੁੰਦਾ ਹੀ ਹੁੰਦਾ। ਲਓ ਮਿੱਤਰੋ, ਕੰਮ ਸਾਰਾ ਬਹੁਤ ਵਧੀਆ ਚੱਲ ਰਿਹਾ ਸੀਗਾ, ਸ਼ੂਟਿੰਗ ਵੀ ਬਹੁਤ ਸੋਹਣੀ ਸੀ, ਟਰੇਟਰ ਜ਼ੋਰ ਵੀ ਪੂਰਾ ਲਾ ਰਿਹਾ ਸੀ, ਅਤੇ ਪਰ ਆਹ ਵੇਖੋ ਆਹ ਪ੍ਰੋਬਲਮ ਆ ਗਈ ਥੋੜ੍ਹੀ ਜੀ, ਐਲੂਮੀਨੀਅਮ ਦੀ ਜਿਹੜੀ ਰੋਡ ਸੀ ਆਪਣੀ ਉਹ ਹੀ ਵਿੰਗੀ ਹੋ ਗਈ। ਸਰਵੋ 'ਚ ਇੰਨੀ ਜ਼ੋਰ ਰਹਿੰਦੇ ਵੀ ਸਰਵੋ 'ਚ ਇੰਨੀ ਪਾਵਰ ਹੈ, ਸਰਵੋ ਨੇ ਜ਼ੋਰ ਲਾ ਕੇ ਆਹ ਰੋਡ ਹੀ ਜਿਹੜੀ ਉਹ ਟੇਢੀ ਕਰਤੀ ਹੈ। ਬਾਕੀ ਚਲੋ ਇਹ ਆਪਾਂ ਹੁਣੇ ਸਿੱਧੀ ਕਰ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਕੰਟੀਨਿਊ ਕਰਦੇ ਹਾਂ ਆਪਣੀ ਸ਼ੂਟਿੰਗ। ਇਹਦੀ ਲਾਪਰਵਾਹੀ ਸਾਰੀ, ਇਹਨੂੰ ਕਿਹਾ ਸੀ ਚੰਗਾ ਵਾਲਾ ਵੀ ਜ਼ੋਰ ਨਾ ਲਵਾਈ, ਟਾਇਰਾਂ ਦੇ ਅੱਗੇ ਡਾਫ ਲੱਗੀ ਹੋਈ ਹੈ, ਰਿਵਰਸ ਹੋ ਗਿਆ ਸਟੀਅਰਿੰਗ ਮੋੜਨ ਤੋਂ ਬਾਅਦ, ਉਹ ਤੋਂ ਬਾਅਦ ਕਿਉਂ ਸਟੀਅਰਿੰਗ ਸਿੱਧਾ ਕੀਤਾ ਹੁੰਦਾ। ਫਿਲਹਾਲ ਅਸੀਂ ਨਾ ਕੈਮਰੇ ਦੇ ਵਿੱਚ ਇੱਕ ਦੋ ਫਿਲਟਰ ਅਜਮਾ ਰਹੇ ਸੀਗੇ, ਇੱਥੇ ਤੁਸੀਂ ਬੈਕਗਰਾਊਂਡ ਵੇਖੋ ਕਿੱਦਾਂ ਦਾ ਆ ਰਿਹਾ, ਠੀਕ ਹੈ। ਆਪਦੀ ਸ਼ਕਲ ਚਲੋ ਜਿਵੇਂ ਦੀ ਆ ਰਹੀ ਹੈ ਉਵੇਂ ਦੀ ਆ ਰਹੀ, ਪਰ ਨਾ ਬੈਕਗਰਾਊਂਡ ਬਹੁਤ ਸੋਹਣਾ ਆ ਰਿਹਾ, ਇੱਕ ਦੋ ਫਿਲਟਰ ਅਸੀਂ ਲੱਭੇ ਵਿੱਚ। ਹਜੇ ਅਸੀਂ ਸ਼ੂਟਿੰਗ ਕਰਨ ਦਾ ਹਾਂ, ਵਿੱਚ ਚੱਲਣ ਦੀ ਸ਼ੂਟਿੰਗ, ਇਹਨੂੰ ਵਿੱਚ ਹੀ ਫੋਟੋਆਂ ਦੀ ਪਈ, ਫੋਟੋਆਂ ਵੀ ਖਿੱਚ, ਅਤੇ ਚਲੋ ਸ਼ੂਟਿੰਗ ਕਰਦੇ ਹਾਂ। ਮੈਂ ਆਹ ਵੇਖਿਆ ਸੀ, ਮੈਂ ਕਿਹਾ ਫੋਟੋ ਬਹੁਤ ਸੋਹਣੀ ਆ ਰਹੀ ਹੈ, ਚਲੋ ਵਲੋਗ ਦੇ ਵਿੱਚ ਵਿਖਾ ਦਿੰਦੇ ਹਾਂ ਕੈਮਰਾ ਇੱਦਾਂ ਦੀ ਕੁਆਲਿਟੀ ਕੱਢਦਾ, ਠੀਕ ਹੈ, ਫਿਲਟਰ ਚੇਂਜ ਕਰਨ ਦੇ ਇੱਕ ਦੋ। A few moments later, ਫਿਲਹਾਲ ਸੀਨ ਇੱਦਾਂ ਸੀਗਾ ਕਿ ਸ਼ੂਟਿੰਗ ਕੰਪਲੀਟ ਹੋ ਗਈ ਹੈ ਫਸਟ ਪਾਰਟ 'ਤੇ, ਆਪਾਂ ਔਖੇ ਸੌਖੇ ਹੋ ਕੇ ਕੰਪਲੀਟ ਕਰ ਲਿਆ, ਉਹ ਪਿੱਛੇ ਕਿਹੜਾ ਟਰੈਕਟਰ ਅਤੇ ਗੋਪੀ ਨੂੰ ਕਿਹਾ ਸਮਾਨ ਸਮੂਨ ਖੜਨ ਵਾਸਤੇ, ਅਤੇ ਉਹ ਚੱਕਣ ਦਿਆ ਸਮਾਨ, ਚੱਕਣ ਤਾਂ ਨਹੀਂ ਦਿਆ, ਬਾਕੀ ਚਲੋ ਚੱਕ ਲੂਗਾ ਹੌਲੀ ਹੌਲੀ। ਅਤੇ ਫਿਲਹਾਲ ਮੈਂ ਸੋਚਿਆ ਚਲੋ ਆਪਾਂ ਆਪਣੇ ਡੀ ਐੱਸ ਐੱਲ ਆਰ ਤੋਂ ਹੀ ਵਲੋਗ ਅੱਗੇ ਕੰਟੀਨਿਊ ਕਰਦੇ ਹਾਂ, ਕਿਉਂਕਿ ਸ਼ੂਟ ਤਾਂ ਕਰਦੇ ਪਏ ਸੀਗੇ ਹੁਣ, ਅਤੇ ਬਸ ਇਹ ਤਾਂ ਕੰਪਲੀਟ ਹੋ ਗਈ ਸ਼ੂਟਿੰਗ ਆਪਣੀ, ਅਤੇ ਫਸਟ ਪਾਰਟ ਇੱਕ ਵਾਰੀ ਸ਼ੂਟ ਕਰਨਾ ਸੀ ਉਹ ਮੈਂ ਕਰ ਲਿਆ, ਕਿਉਂਕਿ ਨਾ ਬੈਟਰੀਆਂ ਵੀ ਡਾਊਨ ਸੀ, 3-4 ਬੈਟਰੀਆਂ ਚੇਂਜ ਕੀਤੀਆਂ ਸਾਰੀਆਂ ਹੀ ਹਾਫ ਹਾਫ ਸਨ, ਅਤੇ ਮਸਾਂ ਸ਼ੂਟ ਕੀਤਾ ਕੰਪਲੀਟ। ਅਤੇ ਸੈਕਿੰਡ ਪਾਰਟ ਇਹਦਾ ਫਿਰ ਅੱਗੇ ਵੇਖਣਾ, ਟਰਾਲੀ ਟਰੂਲੀ ਪਾ ਕੇ ਬਾਅਦ 'ਚ ਸ਼ੂਟ ਕਰਾਂਗੇ, ਠੀਕ ਹੈ। ਫਿਲਹਾਲ ਤੁਸੀਂ ਬੈਕਗਰਾਊਂਡ ਵੇਖ ਲਓ ਕਿੱਡਾ ਸੋਹਣਾ ਆ ਰਿਹਾ, ਠੀਕ ਹੈ। ਉਹ ਮੇਰੇ ਫੋਨ ਨਾਲ ਪੰਗੇ ਲੈ ਆਉਂਦੇ ਆ ਜੇ ਟਲਦਾ ਨਹੀਂ ਗਾ, ਉਧਰ ਰੱਖੋ। ਚਲੋ ਫਿਲਹਾਲ ਸਮਾਨ ਸਮੂਨ ਇਹਨੇ ਚੱਕ ਲੈਣਾ, ਅੰਦਰ ਟਰੈਕਟਰ ਲੈ ਜਾਂਦਾ, ਟਾਇਰ ਥੋੜ੍ਹੇ ਜਿਹੇ ਲਿਬੜੇ ਨੇ, ਮਿੱਟੀ ਲੱਗੀ ਥੋੜ੍ਹੀ ਟਾਇਰਾਂ ਨੂੰ, ਅਤੇ ਉਹ ਸਾਫ਼ ਕਰ ਲੂਗਾ ਇਹ। ਅਤੇ ਫਿਲਹਾਲ ਆਡੀਓ ਵੀ ਸਾਰੀ ਕੈਮਰੇ ਦੀ ਓਰੀਜਨਲ ਆ ਰਹੀ ਹੈ, ਅਤੇ ਹੁਣ ਪਤਾ ਨਹੀਂ ਕਿੱਦਾਂ ਦੀ ਆਉਂਦੀ, ਕਿੱਦਾਂ ਦੀ ਰਿਕਾਰਡ ਕਰਦਾ ਪਿਆ ਆਡੀਓ, ਅਤੇ ਹੁਣ ਉੱਥੇ ਜਾ ਕੇ ਚੈੱਕ ਕਰਾਂਗੇ ਆਪਾਂ, ਠੀਕ ਹੈ। ਅਤੇ ਚਲੋ ਜੀ ਆਪਾਂ ਚੱਲਦੇ ਅੰਦਰ, ਜਾ ਕੇ ਮੈਂ ਇਹਦਾ ਸਾਰਾ ਡਾਟਾ ਵਗੈਰਾ ਕਾਪੀ ਕਰਦਾ ਆਪਣੇ ਫੋਨ ਦੇ ਵਿੱਚ, ਅਤੇ ਐਡਿਟ ਕਰਾਂਗਾ ਅੱਜ ਰਾਤੋਂ ਰਾਤ ਵੀਡੀਓ, ਸਵੇਰੇ ਅਪਲੋਡ ਕਰ ਦਾਂਗਾ ਟਰੈਕਟਰ ਦੀ ਫਸਟ ਪਾਰਟ। ਅਤੇ ਉੱਧਰ ਕੋ ਐਵੇਂ ਨਾ ਛੱਤਰੀ ਤੋਂ ਫੜ ਕੇ ਇੱਦਾਂ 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 ਕਰਦਾ ਜਾਂਦਾ ਟਰੈਕਟਰ 'ਤੇ, ਕੋਈ ਨਾ ਕੋਈ ਚੀਜ਼ ਟੁੱਟ ਜਾਂਦੀ ਹੈ ਅਤੇ ਬਾਅਦ 'ਚ ਫਿਰ ਮੂੰਹ ਬਣਾ ਲੈਂਦਾ ਟੇਢਾ ਆ। ਅਤੇ ਠੀਕ ਹੈ ਜੀ, ਫਿਲਹਾਲ ਬਾਹਰ ਤਾਂ ਹੋਰ ਕੋਈ ਸਮਾਨ ਨਹੀਂ ਗਾ, ਸਾਰਾ ਸਮਾਨ ਅੰਦਰ ਲੈ ਗਿਆ ਗੋਪੀ, ਅਤੇ ਹੁਣ ਆਪਾਂ ਵੀ ਚੱਲਦੇ ਹਾਂ ਅੰਦਰ, ਠੀਕ ਹੈ। ਟਰੈਕਟਰ ਬਾਹਰ ਹੀ ਰੱਖਤਾ, ਐਵੇਂ ਦੇਖ ਲਓ।